ਡਾਕਟਰ ਪੁਰਜੀ ਸ਼ੋਅ 'ਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹੁਣੇ ਹੀ ਰੂਹਾਨੀਅਤ ਸੈਗਮੈਂਟ ਫਿਨਿਸ਼ ਕੀਤਾ ਅਤੇ ਹੁਣ ਹੈਲਥ ਸੈਗਮੈਂਟ ਦੇ ਵਿੱਚ ਛੋਟੀਆਂ ਛੋਟੀਆਂ ਗੱਲਾਂ ਹੈਗੀਆਂ ਜਿਹੜੇ ਸਾਡੇ ਜੀਵਨ 'ਚ ਰੋਜ਼ ਵਾਪਰਦੀਆਂ ਔਰ ਉਹਦਾ ਟਾਈਟਲ ਹੈਗਾ ਵੀ ਜਿਹੜੀ ਸਰੀਰ ਦੀਆਂ ਕਿਰਿਆ ਹੈਗੀਆਂ, ਜਿੱਦਾਂ ਛਿੱਕ ਹੈਗੀ ਆ, ਗੈਸ ਜਿਹੜਾ ਆਪਾਂ ਰਿਲੀਜ਼ ਕਰਦੇ ਹਾਂ, ਜਿਹਨੂੰ ਆਪਾਂ ਪੱਦ ਵੀ ਕਹਿੰਦੇ ਹਾਂ। ਬੁਰਾ ਨਾ ਮੰਨਿਓ, ਤੁਸੀਂ ਖਾ ਪੀ ਰਹੇ ਵੀ ਹੋਗੇ, ਲੇਕਿਨ ਮੈਡੀਕਲ ਤੌਰ 'ਤੇ ਅਸੀਂ ਇਹ ਗੱਲਾਂ ਕਰ ਰਹੇ ਹਾਂ। ਔਰ ਪਿਸ਼ਾਬ ਵੀ ਕੀ ਇਹ ਰੋਕਣਾ ਚਾਹੀਦਾ, ਇੱਕ ਸਵਾਲ ਹੈਗਾ। ਕੁਛ ਹਫ਼ਤੇ ਪਹਿਲੋਂ ਲੰਡਨ ਦੇ ਵਿੱਚ ਇੱਕ ਬੜਾ ਹੀ ਹੈਲਦੀ ਵਿਅਕਤੀ ਸੀ, ਗੋਰਾ, ਤਾਂ ਉਹਨੂੰ ਬੜੇ ਜ਼ੋਰ ਦੀ ਛਿੱਕ ਆਈ। ਲੇਕਿਨ ਜਿੱਦਾਂ ਅਸੀਂ ਵੀ ਸਾਨੂੰ ਸਮਝਾਇਆ ਜਾਂਦਾ ਵੀ ਸਮਾਜ ਦੇ ਵਿੱਚ ਲੋਕਾਂ ਦੇ ਵਿੱਚ ਬੈਠੇ ਹਾਂ ਜਾਂ ਥੀਏਟਰ ਦੇ ਵਿੱਚ ਬੈਠੇ ਹਾਂ ਜਿੱਥੇ ਬੜੀ ਸ਼ਾਂਤੀ ਆ, ਉੱਥੇ ਛਿੱਕ ਨਹੀਂ ਮਾਰਨੀ ਚਾਹੀਦੀ ਅਗਰ ਛਿੱਕ ਆਈ ਹੈ, ਕਿਉਂਕਿ ਉਹ ਵਾਤਾਵਰਨ ਜਿਹੜਾ ਹੈਗਾ ਉਹਦੇ ਵਿੱਚ ਆਵਾਜ਼ ਆਊਗੀ, ਲੋਕ ਤੁਹਾਨੂੰ ਬੁਰੀ ਨਜ਼ਰ ਨਾਲ ਦੇਖਣਗੇ। ਤਾਂ ਉਹਨੂੰ ਵੀ ਇਹੀ ਸਮਝਾਇਆ ਗਿਆ ਸੀ ਉਹਦੇ ਮਾਂ-ਬਾਪ ਤੋਂ, ਉਹਦੇ ਟੀਚਰਸ ਤੋਂ। ਤਾਂ ਉਹਨੇ ਨੱਕ ਔਰ ਮੂੰਹ ਘੁੱਟ ਲਿਆ, ਜਿੱਦਾਂ ਮੂੰਹ ਔਰ ਨੱਕ ਘੁੱਟ ਲਿਆ ਜਦੋਂ ਛਿੱਕ ਆਈ। ਛਿੱਕ ਤਾਂ ਉਹਨੋਂ ਹਟੀ ਨਹੀਂ, ਅੰਦਰ ਹੀ ਛਿੱਕ ਵੱਜ ਗਈ ਅਤੇ ਉਹਦੇ ਨਾਲ ਜਿਹੜੀ ਉਹਦੀ ਸਾਹ ਦੀ ਨਾਲੀ ਆ ਉਹ ਗਈ ਪਾਟ ਗਈ। ਜਦ ਉਹ ਗਈ ਪਾਟ ਤਾਂ ਉਹ ਮਾਰੇ ਚੀਕਾਂ, ਧੌਣ ਉਹਦੀ ਗਈ ਸੁੱਜ, ਹਵਾ ਸਾਰੀ ਲੀਕ ਹੋ ਗਈ ਧੌਣ 'ਚ। ਉਹ ਸਿਆਣਾ ਬੰਦਾ ਸੀ ਵੀ ਐਮਰਜੈਂਸੀ 'ਚ ਚਲਾ ਗਿਆ ਰਾਈਟ ਵੇ। ਉਹਨਾਂ ਨੇ ਜਦੋਂ ਉਹਦੇ ਐਕਸਰੇ ਸਕੈਨ ਵਗੈਰਾ ਕੀਤੇ, ਉਹ ਕਹਿੰਦੇ ਵੀ ਤੇਰੀ ਤਾਂ ਏਅਰ ਲੀਕ ਹੋਈ ਹੋਈ ਆ। ਵੀ ਕੀ ਗੱਲ ਹੋਈ? ਫਿਰ ਉਹਨੇ ਦੱਸਿਆ ਵੀ ਮੈਂ ਛਿੱਕ ਆਈ ਸੀ ਉਹ ਰੋਕ ਲਈ। ਹੁਣ ਦੇਖੋ, ਜਦੋਂ ਉਹਨਾਂ ਨੇ ਅੰਦਰ ਕੈਮਰੇ ਪਾ ਕੇ ਦੇਖੇ, ਉਹਨਾਂ ਨੂੰ ਪਤਾ ਲੱਗਾ ਵੀ ਇਹਦੇ ਨਾ ਇੱਕ ਕਿਸਮ ਦਾ ਟੀਅਰ ਹੋਇਆ, ਉੱਥੇ ਇੱਕ ਜ਼ਖਮ ਹੋਇਆ ਜਾਂ ਕੱਟ ਹੋ ਗਿਆ। ਉਹਨੂੰ 8-10 ਦਿਨ ਹੌਸਪੀਟਲ ਰੱਖਣਾ ਪਿਆ, ਉਹਨੂੰ ਟਿਊਬ ਨਾਲ ਦੇਣਾ ਪਿਆ, ਕਿਉਂਕਿ ਅਗਰ ਖਾਣਾ ਉੱਦਾਂ ਦਿੰਦੇ ਅਤੇ ਸਾਹ ਦੀ ਨਾਲੀ 'ਚ ਜਾ ਕੇ ਫੇਫੜਿਆਂ 'ਚ ਡਿੱਗ ਸਕਦਾ ਸੀ, ਉਹਦੇ ਨਾਲ ਹੋਰ ਡੈਮੇਜ ਹੋਣਾ ਸੀ। ਐਂਟੀਬਾਇਓਟਿਕ ਦੇਣੇ ਪਏ। ਬਿਨਾਂ ਸਰਜਰੀ ਤੋਂ ਉਹ ਠੀਕ ਤਾਂ ਹੋ ਗਿਆ, ਅਗਰ ਨਹੀਂ ਠੀਕ ਹੁੰਦਾ ਤਾਂ ਉਹਦੇ ਆਪਰੇਸ਼ਨ ਦੇ ਨਾਲ ਸੀਣਾ ਪੈਣਾ ਸੀ। ਹੁਣ ਸਮੱਸਿਆ ਇਹ ਖੜੀ ਹੋ ਗਈ ਆ ਵੀ ਛਿੱਕ ਆਉਂਦੀ ਕਿਉਂ ਆ। ਦੇਖੋ, ਅਸੀਂ ਅਕਸਰ ਕਹਿੰਦੇ ਆ ਵੀ ਅੱਜ ਛਿੱਕਾਂ ਆ ਰਹੀਆਂ ਵੀ ਕਿਸੇ ਪ੍ਰਾਹੁਣੇ ਨੇ ਆਉਣਾ ਜਾਂ ਕੋਈ ਸਾਡਾ ਪ੍ਰੇਮੀ ਆ, ਕੋਈ ਸਾਨੂੰ ਯਾਦ ਕਰ ਰਿਹਾ। ਠੀਕ ਆ, ਇਹ ਭਾਵਨਾਤਮਕ ਤੌਰ ਦੇ ਉੱਤੇ ਅਸੀਂ ਕਹਿ ਸਕਦੇ, ਬਟ ਜਿਹੜਾ ਮੈਡੀਕਲ ਤੌਰ ਦੇ ਉੱਤੇ ਛਿੱਕ ਆਉਂਦੀ ਆ, ਉਹ ਸਰੀਰ ਦੀ ਇੱਕ ਕਿਰਿਆ ਹੈਗੀ ਆ ਵੀ ਸਰੀਰ ਤੁਹਾਡੇ ਨੱਕ ਦੇ ਵਿੱਚ ਕੋਈ ਚੀਜ਼ ਆ ਉਹਨੂੰ ਬਾਹਰ ਸੁੱਟਣਾ ਮੰਗਦਾ। ਔਰ ਜਿਹੜੀ ਛਿੱਕ ਦੀ ਸਪੀਡ ਆ ਉਹ 200 ਤੋਂ 300 ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ 'ਚ ਹੁੰਦੀ ਆ। ਆਪਾਂ ਕਾਰ 100 ਦੀ ਸਪੀਡ 'ਚ ਚਲਾਈਏ ਆਪਣਾ ਹਾਈਵੇਜ਼ 'ਚ, ਇੱਥੇ ਕੈਨੇਡਾ 'ਚ 110 ਚਲੋ ਹੋ ਗਈ ਆ ਹੁਣ ਅਮਰੀਕਾ 'ਚ, ਅਤੇ ਅਗਰ ਆਪਾਂ 200-300 ਚਲਾਈਏ, ਤੁਸੀਂ ਦੇਖੋ ਕਿੱਦਾਂ ਸਪੀਡ ਹੁੰਦੀ ਆ। ਓਨੀ ਸਪੀਡ 'ਚ ਸਾਡੀ ਛਿੱਕ ਆਉਂਦੀ ਆ ਅਤੇ 25 ਮੀਟਰ ਤੱਕ ਸਮਾਨ ਜਿਹੜਾ ਹੈਗਾ ਬਾਹਰ ਜਾ ਸਕਦਾ। ਅਗਰ ਸਾਡੇ ਨੱਕ ਦੇ ਵਿੱਚ ਕੋਈ ਚੀਜ਼ ਸਟਕ ਹੈਗੀ ਆ, ਜੰਮੀ ਆ, ਫੋਰਨ ਬੋਡੀ ਆ ਗਈ ਆ, ਪੋਲਨ ਜਾਂ ਪਰਾਗ ਆ ਗਿਆ ਘਾਹ ਦਾ, ਦਰਖਤਾਂ ਦਾ, ਫੁੱਲਾਂ ਦਾ, ਜਾਂ ਬੈਕਟੀਰੀਆ ਇਕੱਠੇ ਹੋ ਰਹੇ ਆ, ਜਾਂ ਵਾਇਰਸ ਇਕੱਠੇ ਹੋ ਰਹੇ ਆ, ਜਾਂ ਉੱਥੇ ਫੰਗਸ ਇਕੱਠੇ ਹੋ ਰਹੇ ਆ, ਅਤੇ ਬੋਡੀ ਨੂੰ ਸੈਂਸ ਮਿਲਦੀ ਆ ਵੀ ਇਹ ਚੀਜ਼ ਬਾਹਰ ਸੁੱਟਣੀ ਆ, ਸੋ ਤਾਂ ਛਿੱਕ ਆਉਂਦੀ ਆ। ਹੁਣ ਅਗਰ ਆਪਾਂ ਛਿੱਕ ਰੋਕਦੇ ਹਾਂ, ਮੈਂ ਤੁਹਾਡੇ ਸਾਹਮਣੇ ਦੱਸਿਆ ਵੀ ਉਹਨੇ ਸਾਹ ਦੀ ਨਾਲੀ ਜਿਹੜੀ ਹੈਗੀ ਪਾੜ ਗਈ। ਇਹ ਤਾਂ ਚਲੋ ਐਕਸਟ੍ਰੀਮ ਕੇਸ ਸੀ, ਲੇਕਿਨ ਅਗਰ ਛਿੱਕ ਰੋਕਦੇ ਹਾਂ, ਅੱਖਾਂ ਦੇ ਜਿਹੜੇ ਸੂਖਸ਼ਮ ਖੂਨ ਦੀਆਂ ਨਾੜਾਂ ਉਹ ਵੀ ਪਾੜ ਸਕਦੇ ਹਾਂ, ਕੰਨ ਦੇ ਪਰਦੇ ਪਾੜ ਸਕਦੇ ਹਾਂ, ਅਤੇ ਸਾਡੇ ਬ੍ਰੇਨ ਦੇ ਵਿੱਚ, ਦਿਮਾਗ ਦੇ ਵਿੱਚ ਅਗਰ ਨਾੜੀਆਂ ਪਹਿਲੋਂ ਥੋੜ੍ਹੀਆਂ ਕਮਜ਼ੋਰ ਆ, ਸੁੱਜੀਆਂ, ਪ੍ਰੈਸ਼ਰ ਵੱਧ ਕੇ ਉੱਥੇ ਵੀ ਪਾੜ ਕੇ ਅਤੇ ਬਲੀਡਿੰਗ ਹੋ ਸਕਦੀ ਬ੍ਰੇਨ 'ਚ, ਜਿਹਨੂੰ ਆਪਾਂ ਸਟ੍ਰੋਕ ਵੀ ਕਹਿੰਦੇ। ਸੋ ਛਿੱਕ ਆਈ ਆ ਅਤੇ ਉਹਨੂੰ ਰੋਕੋ ਨਾ। ਹਾਂ, ਹੁਣ ਤੁਸੀਂ ਇਸ ਜਗ੍ਹਾ 'ਚ ਬੈਠੇ ਹੋ ਵੀ ਜਿੱਥੇ ਛਿੱਕ ਮਾਰਨ ਦੇ ਨਾਲ ਆਲੇ ਦੁਆਲੇ ਦੇ ਵਿੱਚ ਕੁਛ ਫਰਕ ਪੈ ਸਕਦਾ, ਜਿਵੇਂ ਥੀਏਟਰ ਆ, ਇੱਕ ਸਭਾ 'ਚ ਬੈਠੇ ਹੋ, ਜਾਂ ਤੁਹਾਡਾ ਇੰਟਰਵਿਊ ਚੱਲ ਰਿਹਾ ਜਾਂ ਜੋ ਵੀ ਹੈ, ਅਤੇ ਉਹਦੇ ਰੋਕਣ ਦੇ ਕੁਛ ਇੱਕ ਸਾਧਨ ਹੈਗੇ ਆ। ਪਹਿਲਾਂ ਤਾਂ ਆਪਣੇ ਨੱਕ ਤੋਂ ਸਾਹ ਤੁਸੀਂ ਹੈਵੀ ਲੈਣਾ ਸ਼ੁਰੂ ਕਰ ਦਿਓ, ਸ਼ਾਇਦ ਛਿੱਕ ਰੁਕ ਜਾਊਗੀ। ਦੂਜਾ, ਤੁਸੀਂ ਇਹ ਉਂਗਲ ਆਪਣੀ ਉੱਪਰਲਾ ਬੁੱਲ ਅਤੇ ਨੱਕ 'ਤੇ ਰੱਖ ਕੇ ਥੋੜ੍ਹਾ ਜਿਹਾ ਰਬ ਕਰੋ, ਇਹ ਵੀ ਹੈਲਪ ਕਰ ਸਕਦਾ। ਜਾਂ ਤੀਜਾ, ਇੱਥੋਂ ਫੜ ਕੇ ਨੱਕ ਉਹਨੂੰ ਰਬ ਕਰੋ, ਸ਼ਾਇਦ ਇਹ ਵੀ ਹੈਲਪ ਕਰ ਸਕਦਾ। ਨਹੀਂ ਹੁੰਦਾ ਤਾਂ ਫਿਰ ਉਹਨੂੰ ਛਿੱਕ ਨੂੰ ਆ ਲੈਣ ਦਿਓ ਅਤੇ ਆਪਣਾ ਨੱਕ ਦੇ ਸਾਹਮਣੇ ਹੱਥ ਰੱਖ ਲਓ, ਜਾਂ ਆਪਣੇ ਐਲਬੋ ਜਾਂ ਕੂਹਣੀ ਦੇ ਵਿੱਚ ਤੁਸੀਂ ਕਰ ਲਓ। ਦੂਜੀ ਗੱਲ ਹੈਗੀ ਆ ਗੈਸ ਦੀ। ਦੇਖੋ, ਸਾਡੇ ਸਾਰਿਆਂ ਦੀ ਆਂਤੜੀਆਂ 'ਚ ਗੈਸ ਬਣਦਾ। ਜਦੋਂ ਬੇਬੀ ਬੌਰਨ ਹੁੰਦੇ ਆ, ਉਹਨਾਂ ਦੇ ਵਿੱਚੋਂ 25% ਬੇਬੀਜ਼ ਨੂੰ ਆਪਾਂ ਕਹਿੰਦੇ ਕੋਲਿਕ, ਵੀ ਗੈਸ ਬਣਦੀ ਹੈ, ਇਹਦੇ ਪੇਨ ਹੁੰਦੀ ਆ, ਬੇਬੀ ਰੋਂਦਾ,
4-6 ਮਹੀਨੇ ਰਹਿੰਦਾ, ਬੇਬੀ ਦਾ ਠੀਕ ਹੋ ਜਾਂਦਾ ਹੌਲੀ ਹੌਲੀ ਹੌਲੀ। ਸਿਆਣਿਆਂ 'ਚ ਵੀ, ਐਡਲਟਸ ਦੇ ਵਿੱਚ ਵੀ ਗੈਸ ਬਣਦੀ ਆ ਜਿਹੜੀ ਅਸੀਂ ਪਾਸ ਕਰਦੇ ਹਾਂ, ਜਿਹਨੂੰ ਆਪਾਂ ਪੱਦ ਵੀ ਕਹਿੰਦੇ ਹਾਂ। ਹੁਣ ਉਹ ਕਿਉਂ ਬਣਦੀ ਆ? ਕਿਉਂਕਿ ਜਦੋਂ ਆਪਾਂ ਚਾਹ ਪਾਣੀ ਪੀਂਦੇ ਹਾਂ, ਖਾਣਾ ਖਾਂਦੇ ਹਾਂ, ਉਹਦੇ ਨਾਲ ਨਾਲ ਥੋੜ੍ਹੀ ਹਵਾ ਵੀ ਅੰਦਰ ਜਾਂਦੀ ਸਾਡੇ ਖਾਣੇ ਦੇ ਨਾਲ ਹੀ ਮਿਹਦਾ ਅਤੇ ਆਂਤੜੀਆਂ 'ਚ। ਦੂਜੀ ਗੱਲ, ਸਾਡੀ ਆਂਤੜੀਆਂ 'ਚ ਜਿਹੜਾ ਖਾਣਾ ਆ ਉਹ ਜਦੋਂ ਡਾਈਜੈਸਟ ਹੋ ਰਿਹਾ, ਪ੍ਰੋਸੈਸ ਹੋ ਰਿਹਾ, ਉਹ ਕੈਮੀਕਲ ਰਿਐਕਸ਼ਨਸ ਤੋਂ ਵੀ ਗੈਸ ਬਣੂਗੀ। ਤੀਜੀ ਗੱਲ, ਜਿਹੜੀ ਸਾਡੀ ਆਂਤੜੀਆਂ 'ਚ ਨਾ ਗੁੱਡ ਬੈਕਟੀਰੀਆ ਜਿਹਨੂੰ ਆਪਾਂ ਲੈਕਟੋਬੈਸਿਲਸ ਕਹਿੰਦੇ ਹਾਂ, ਸਾਡੇ ਉਹ ਫਰੈਂਡਲੀ ਬੈਕਟੀਰੀਆ ਹੈਗੇ ਆ। ਜਿੱਦਾਂ ਇੱਕ ਉਦਾਹਰਨ ਦੇ ਤੌਰ 'ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਦੁੱਧ ਆ, ਉਹਨੂੰ ਗਰਮ ਕਰਕੇ ਠੰਡਾ ਕਰਕੇ ਆਪਾਂ ਜਾਗ ਲਾਈਏ, ਜਿਹੜੀ ਜਾਗ ਲਾਉਂਦੇ ਆ ਉਹ ਗੁੱਡ ਬੈਕਟੀਰੀਆ ਹੁੰਦੇ ਆ ਲੈਕਟੋਬੈਸਿਲਸ, ਜਿਹਦੇ ਨਾਲ ਦਹੀਂ ਜੰਮਦਾ। ਸੋ ਸਾਡੇ ਆਂਤੜੀਆਂ 'ਚ ਵੀ ਗੁੱਡ ਬੈਕਟੀਰੀਆ ਹੈਗੇ, ਉਹਨਾਂ ਦੀ ਕਾਊਂਟ ਹੈਗੀ ਆ 15 ਟ੍ਰਿਲੀਅਨ। ਦੇਖੋ ਆਬਾਦੀ ਬਾਹਰ ਸਿਰਫ 7.5 ਬਿਲੀਅਨ ਹੈ, ਲੇਕਿਨ 15 ਟ੍ਰਿਲੀਅਨ ਤੋਂ ਜ਼ਿਆਦਾ ਉਹ ਗੁੱਡ ਬੈਕਟੀਰੀਆ ਸਾਡੀ ਆਂਤੜੀ 'ਚ ਆ, ਉਹਨਾਂ ਤੋਂ ਵੀ ਗੈਸ ਬਣਦੀ ਆ। ਜਦੋਂ ਗੈਸ ਆਪਾਂ ਇਹਦੀ ਐਨਾਲਿਸਿਸ ਕਰੀਏ ਵੀ ਇਹਦੇ ਵਿੱਚ ਕੀ ਆ, ਲਗਭਗ ਜਿਹੜੇ ਗੈਸ ਹਵਾ 'ਚ ਹੁੰਦੇ ਆ ਉਹ ਵੀ ਹੈਗੇ ਆ। ਨਾਈਟ੍ਰੋਜਨ ਵੱਡੀ ਮਾਤਰਾ 'ਚ 60%, ਆਕਸੀਜਨ ਹੈਗਾ, ਕਾਰਬਨ ਡਾਈਆਕਸਾਈਡ ਹੈਗਾ, ਲੇਕਿਨ ਜਿਹੜਾ ਮੀਥੇਨ ਗੈਸ ਹੈਗਾ ਉਹ 7 ਤੋਂ 8% ਹੁੰਦਾ, ਜਿਹਦੇ ਨਾਲ ਬਦਬੂ ਬਣਦੀ ਆ। ਅਤੇ ਹਾਈਡਰੋਜਨ ਸਲਫਾਈਡ 1% ਹੁੰਦਾ, ਜਿਹੜਾ ਬਹੁਤ ਜ਼ਿਆਦਾ ਸਟਿੰਕੀਨੈਸ ਜਾਂ ਉਹਨੂੰ ਮਤਲਬ ਜਿਹੜਾ ਉਹਦਾ ਸਮੈਲ ਹੈ ਖਰਾਬ ਕਰਦਾ। ਵੱਖ-ਵੱਖ ਲੋਕਾਂ ਨੇ ਵੱਖ-ਵੱਖ ਭੋਜਨ ਖਾਇਆ ਹੋਏ ਅਤੇ ਵੱਖ-ਵੱਖ ਕਿਸਮ ਦੀ ਗੈਸ ਵੀ ਬਣ ਸਕਦੀ ਆ। ਕੁਛ ਇੱਕ ਭੋਜਨ ਹੈਗੇ ਆ ਜਿਹਦੇ ਨਾਲ ਗੈਸ ਜ਼ਿਆਦਾ ਬਣਦੀ ਆ, ਉਹ ਹੈਗੀ ਪੱਤਾ ਗੋਭੀ, ਬਰੋਕੋਲੀ, ਚਣੇ ਅਤੇ ਰਾਜਮਾ। ਸੋ ਬੀਨਸ ਕੋਈ ਵੀ ਕਿਸਮ ਦੇ, ਬਰੋਕਲੀ ਅਤੇ ਪੱਤਾ ਗੋਭੀ। ਹੁਣ ਜਦੋਂ ਆਂਤੜੀ ਤੋਂ ਗੈਸ ਜਾ ਰਹੀ ਆ, ਸਾਡਾ ਜਿੱਥੋਂ ਰਿਲੀਜ਼ ਹੋਣੀ ਆ ਉਹਦਾ ਲਾਸਟ ਹਿੱਸਾ ਉਹਨੂੰ ਕਹਿੰਦੇ ਰੈਕਟਮ, RECTUM। ਉਹਦੇ ਵਿੱਚੋਂ ਜਦੋਂ ਗੈਸ ਜਾ ਕੇ ਥੱਲੇ ਰਿਲੀਜ਼ ਹੋਣੀ ਆ, ਉਹ ਰੈਕਟਮ ਮੂਵ ਹੁੰਦਾ, ਵਾਈਬਰੇਟ ਹੁੰਦਾ, ਤਾਂ ਇਹ ਆਵਾਜ਼ ਹੁੰਦੀ ਹੈ। ਹੁਣ ਅਗਰ ਆਪਾਂ ਗੈਸ ਆਈ ਆ ਅਤੇ ਉਹਨੂੰ ਰੋਕ ਲਿਆ ਤਾਂ ਕੀ ਹੋਊਗਾ? ਤਾਂ ਗੈਸ ਨੇ ਉੱਪਰ ਨੂੰ ਆ ਕੇ ਸਾਨੂੰ ਅਫਰੇਵਾਂ ਕਰਨਾ, ਉਲਟੀ ਹੋਣ ਨੂੰ ਆਉਣਾ, ਪੇਟ ਜਿਹੜਾ ਹੈਗਾ ਸਾਡਾ ਐਨ ਟਾਈਟ ਰਹੂਗਾ, ਦਰਦ ਹੋ ਸਕਦੀ ਆ, ਮਿਹਦੇ ਦੇ ਵਿੱਚ ਐਸਿਡ ਵੱਧ ਸਕਦਾ, ਮਿਹਦੇ ਤੋਂ ਉੱਤੇ ਸਾਡਾ ਹਾਰਟ ਹੈਗਾ, ਦਿਲ ਹੈਗਾ, ਉਹਦੀ ਧੜਕਣ ਵੱਧ ਸਕਦੀ ਆ, ਬਲੱਡ ਪ੍ਰੈਸ਼ਰ ਵੱਧ ਸਕਦਾ। ਹੋਰ ਨਹੀਂ ਤੇ ਹੋਰ, ਬੰਦਾ ਜਿਹਨੇ ਗੈਸ ਪਾਸ ਕਰਨੀ ਸੀ ਨਹੀਂ ਕਰ ਰਿਹਾ, ਬੈਠਾ, ਉਹਨੂੰ ਸਟ੍ਰੈਸ ਹੋਈ ਪਈ ਆ ਵੀ ਮੈਨੂੰ ਲੋਕ ਬੁਰੀ ਨਜ਼ਰ ਨਾਲ ਨਾ ਦੇਖਣ, ਵੀ ਮੈਂ ਬੜਾ ਸੱਭਿਅ ਹੈਗਾ, ਲੇਕਿਨ ਮੈਨੂੰ ਹੁਣ ਗੈਸ ਆਈ ਆ, ਮੈਂ ਗੈਸ ਪਾਸ ਕੀਤੀ ਅਤੇ ਮੇਰੇ ਬਾਰੇ ਕੀ ਸੋਚਣਗੇ। ਸੋ ਮਾਨਸਿਕਤਾ ਦੇ ਉੱਤੇ ਅਸਰ ਪੈ ਰਿਹਾ। ਹੁਣ ਸਮਝੋ ਗੈਸ ਨਹੀਂ ਰਿਲੀਜ਼ ਹੋਈ ਔਰ ਗੈਸ ਤਾਂ ਸਰੀਰ 'ਚ ਆ ਗਈ, ਤਾਂ ਸਰੀਰ ਕੀ ਕਰਦਾ? ਸਰੀਰ ਤਾਂ ਆਪਣਾ ਕੰਮ ਕਰੀ ਜਾਣਾ। ਉਹ ਗੈਸ ਸਾਡੀ ਆਂਤੜੀਆਂ 'ਚੋਂ ਸੂਖਸ਼ਮ ਖੂਨ ਦੀ ਨਾੜੀਆਂ ਤੋਂ ਜਾ ਕੇ ਫਿਰ ਕਲੀਅਰ ਤਾਂ ਸਾਡੇ ਫੇਫੜੇ ਨੇ ਕਰਨੀ ਆ, ਔਰ ਸਾਡੀ ਜਿਹੜੀ ਮੂੰਹ ਆ ਉਹ ਤੋਂ ਵੀ ਬਦਬੂਦਾਰ ਸਮੈਲ ਆਏਗੀ ਜਦੋਂ ਆਪਾਂ ਸਾਹ ਬਾਹਰ ਲਵਾਂਗੇ। ਸੋ ਇਸ ਲਈ ਜਿੱਦਾਂ ਮੈਂ ਪਹਿਲਾਂ ਦੱਸਿਆ ਸੀ ਵੀ ਛਿੱਕ ਆਈ ਆ, ਅਗਰ ਤੁਸੀਂ ਮਾਰ ਸਕਦੇ ਤਾਂ ਮਾਰ ਲਓ। ਅਗਰ ਤੁਸੀਂ ਸੋਸ਼ਲ ਗੈਦਰਿੰਗ 'ਚ ਬੈਠੇ ਆ ਤਾਂ ਉਹਨੂੰ ਪ੍ਰੀਵੈਂਟ ਵੀ ਕਰ ਸਕਦੇ ਆ ਜਾਂ ਉਹਨੂੰ ਹਲਕੀ ਕਰ ਸਕਦੇ, ਸੇਮ ਗੈਸ ਵਾਸਤੇ। ਤੀਜੀ ਗੱਲ ਹੈਗੀ ਪਿਸ਼ਾਬ। ਹੁਣ ਪਿਸ਼ਾਬ ਜਿਹੜਾ ਹੈ ਨਾ ਸਾਡਾ 24 ਘੰਟੇ ਬਣਦਾ। 2 ਗੁਰਦੇ ਆ, ਉੱਥੋਂ ਟਿਊਬਸ ਆਉਂਦੀਆਂ ਅਤੇ ਸਾਡੇ ਪਿਸ਼ਾਬ ਦੀ ਥੈਲੀ 'ਚ ਇਕੱਠਾ ਹੁੰਦਾ ਅਤੇ ਬਾਹਰ ਜਦ ਪਿਸ਼ਾਬ ਦੀ ਥੈਲੀ ਅੱਧੇ ਤੋਂ ਜ਼ਿਆਦਾ ਫਿਲ ਹੋ ਜਾਂਦੀ ਆ ਅਤੇ ਉੱਥੋਂ ਦੇ ਸਿਗਨਲ ਸਾਡੇ ਲੱਕ ਨੂੰ ਜਾਂਦਾ, ਜਿਹਨੂੰ ਆਪਾਂ ਸਪਾਈਨਲ ਕਾਰਡ ਕਹਿੰਦੇ ਆ, ਰੀੜ੍ਹ ਦੀ ਹੱਡੀ, ਉੱਥੋਂ ਬ੍ਰੇਨ ਨੂੰ ਜਾਂਦਾ ਵੀ ਪਿਸ਼ਾਬ ਕਰ ਲਾ। ਹੁਣ ਕਾਫੀ ਟਰੱਕਰਸ ਜਿਹੜੇ ਹੈਗੇ ਆ ਬਹੁਤ ਲੰਬੇ ਰੂਟਸ ਤੱਕ ਉਹ ਜਾ ਰਹੇ ਹੁੰਦੇ ਆ, ਕੋਈ ਉੱਥੇ ਰੈਸਟ ਸਟੇਸ਼ਨ ਨਹੀਂ ਹੁੰਦਾ, ਗੈਸ ਸਟੇਸ਼ਨ ਨਹੀਂ ਹੁੰਦਾ, ਅਤੇ ਉਹਨਾਂ ਨੂੰ ਹੋਲਡ ਕਰਨਾ ਪੈਂਦਾ ਜਾਂ ਹੋਰ ਕੋਈ ਵੀ ਕਾਰਨ ਹੋ ਸਕਦਾ। ਅਤੇ ਉਹਦੇ ਵਿੱਚ ਇਹ ਆ ਵੀ ਅਗਰ ਆਪਾਂ ਹੋਲਡ ਕਰਦੇ ਰਹਿੰਦੇ ਪਿਸ਼ਾਬ, ਅਤੇ ਪਿਸ਼ਾਬ ਦੇ ਵਿੱਚ ਇਨਫੈਕਸ਼ਨ ਹੋਣ ਦੇ ਚਾਂਸਿਸ ਵੱਧ ਜਾਂਦੇ ਆ। ਜਦੋਂ ਵੀ ਪਿਸ਼ਾਬ 'ਚ ਇਨਫੈਕਸ਼ਨ ਹੁੰਦਾ, ਜਿਹੜਾ ਬੈਕਟੀਰੀਆ ਕੋਲਾਈ ਉਹਨੂੰ ਆਪਾਂ ਕਹਿੰਦੇ ਆ, ਉਹ ਪਿਸ਼ਾਬ ਦੀ ਨਾਲੀ ਜਿੱਥੋਂ ਪਿਸ਼ਾਬ ਕਰਦੇ ਆ ਉੱਤੇ ਨੂੰ ਆ ਕੇ ਪਣਪਦਾ। ਅਗਰ ਥੋੜ੍ਹਾ ਬਹੁਤ ਪਣਪਦਾ ਪਿਸ਼ਾਬ ਕਰ ਲਿਓ ਉਹ ਫਿਰ ਬਾਹਰ ਚਲਾ ਜਾਂਦਾ, ਲੇਕਿਨ ਅਗਰ ਆਪਾਂ ਹੋਲਡ ਕਰਕੇ ਰੱਖੀਏ ਲੰਬੇ ਅਰਸੇ ਤੱਕ ਤਾਂ ਉਹ ਜ਼ਿਆਦਾ ਵੱਧ ਸਕਦਾ, ਉਹਦੇ ਨਾਲ ਇਨਫੈਕਸ਼ਨ ਹੋ ਸਕਦੀ ਹੈ। ਦੂਜਾ, ਸਾਡਾ ਪਿਸ਼ਾਬ ਦਾ ਬਲੈਡਰ ਆ ਉਹ ਲੋੜ ਨਾਲੋਂ ਜ਼ਿਆਦਾ ਸਟਰੈਚ ਹੋ ਸਕਦਾ, ਦਰਦ ਹੋ ਸਕਦੀ ਆ। ਪਿਸ਼ਾਬ ਬੈਕ ਨੂੰ ਜਾ ਸਕਦਾ, ਜਿੱਥੋਂ ਆਇਆ ਸੀ ਉੱਥੇ ਜਾ ਸਕਦਾ, ਕਿਉਂਕਿ ਹੁਣ ਬਲੈਡਰ ਫੁੱਲ ਆ, ਜਿਹੜੇ ਗੇਟਸ ਲੌਕ ਹੁੰਦੇ ਉਹ ਢਿੱਲੇ ਹੋ ਜਾਂਦੇ ਆ, ਉੱਪਰ ਨੂੰ ਜਾ ਸਕਦਾ, ਉਹਨੂੰ ਕਹਿੰਦੇ ਰੀਫਲਕਸ। ਅਤੇ ਬੰਦਿਆਂ ਦੇ ਵਿੱਚ ਜਿਹੜੀ ਗਦੂਦ ਜਾਂ ਪ੍ਰੋਸਟੇਟ ਹੁੰਦੀ ਆ ਉਹਦੇ ਉੱਤੇ ਪ੍ਰੈਸ਼ਰ ਪੈ ਕੇ ਉਹ ਵੱਧ ਸਕਦੀ ਆ। ਸੋ ਇਸ ਲਈ ਪਿਸ਼ਾਬ ਵੀ ਆਇਆ ਅਤੇ ਕਰ ਲਓ। ਕੁਛ ਇੱਕ ਚੀਜ਼ਾਂ ਜ਼ਿਆਦਾ ਪਿਸ਼ਾਬ ਕਰਦੀਆਂ, ਸ਼ੂਗਰ ਵਾਲੇ ਜੂਸ,
ਕੈਫੀਨ ਪ੍ਰੋਡਕਟਸ ਜਿਵੇਂ ਆਪਾਂ ਕੋਕ, ਪੈਪਸੀ, ਰੂਟ ਬੀਅਰ, ਕੌਫੀ ਪੀਂਦੇ ਹਾਂ, ਡਾਰਕ ਚਾਕਲੇਟ। ਅਗਰ ਪਿਸ਼ਾਬ ਤੁਹਾਡਾ ਹਲਕੇ ਪੀਲੇ ਰੰਗ ਦਾ ਤਾਂ ਫਿਰ ਤੁਸੀਂ ਠੀਕ ਕਿਸਮ ਦਾ ਪਾਣੀ ਪੀ ਰਹੇ ਹੋ। ਅਗਰ ਪਿਸ਼ਾਬ ਤੁਹਾਡਾ ਪਾਣੀ ਰੰਗ ਦਾ ਹੀ ਆ ਤਾਂ ਇਹਦਾ ਮਤਲਬ ਹੈ ਵੀ ਪਾਣੀ ਲੋੜ ਨਾਲੋਂ ਥੋੜ੍ਹਾ ਜ਼ਿਆਦਾ ਪੀ ਲਿਆ। ਸੋ ਪਾਣੀ ਓਨਾ ਹੀ ਪੀਓ ਜਿੰਨਾ ਸਰੀਰ ਤੁਹਾਨੂੰ ਇਜਾਜ਼ਤ ਦਿੰਦਾ। ਇੱਦਾਂ ਨਹੀਂ ਵੀ 6 ਗਲਾਸ ਆਪਾਂ ਪੀ ਕੇ ਹਟਨੇ ਆ, ਉਹ ਧਾਰਨਾ ਖਤਮ ਹੈਗੀ ਆ, ਕਿਉਂਕਿ ਹਰ ਇੱਕ ਦਾ ਸਰੀਰ ਅਲੱਗ ਆ, ਹਰ ਇੱਕ ਦਾ ਜਿਹੜਾ ਹੈਗਾ ਬਲੈਡਰ ਦੀ ਕੈਪੈਸਿਟੀ ਅਲੱਗ ਆ। ਜਦੋਂ ਤੁਹਾਨੂੰ ਪਿਆਸ ਲੱਗਦੀ ਉਦੋਂ ਪਾਣੀ ਪੀਓ। ਸੋ ਅੱਜ ਦਾ ਜਿਹੜਾ ਹੈਲਥ ਸੈਗਮੈਂਟ ਸੀ ਉਹ ਸੀ ਵੀ ਆਪਾਂ ਸਰੀਰ ਦੀ ਜਿਹੜੀ ਕਿਰਿਆ ਚੱਲ ਰਹੀ ਆ ਉਹ ਆਪਾਂ ਨਾ ਰੋਕੀਏ, ਕਿਉਂਕਿ ਇਹ ਕੁਦਰਤ ਦੇ ਨਿਯਮ ਦੇ ਚੱਲ ਰਹੀ ਹੈ। ਉਹਦੇ 'ਚ ਉਲੰਘਣਾ ਕਰੋਗੇ ਤਾਂ ਨੁਕਸਾਨ ਹੋ ਸਕਦਾ।